ਗਰਮੀਆਂ ਦੇ ਵਿੱਚ ਪੁਦੀਨੇ ਦੀ ਵਰਤੋਂ ਅਸੀਂ ਕਾਫੀ ਕਰਦੇ ਹਾਂ। ਜ਼ਿਆਦਾਤਰ ਇਸ ਦੀ ਵਰਤੋਂ ਅਸੀਂ ਚਟਨੀ ਬਣਾਉਣ ਲਈ ਕਰਦੇ ਹਾਂ, ਪਰ ਇਸ ਨੂੰ ਕਈ ਤਰੀਕਿਆਂ ਨਾਲ ਵਰਤਿਆ ਜਾ ਸਕਦਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਆਓ ਇਸ ਬਾਰੇ ਸੰਪੂਰਨ ਜਾਣਕਾਰੀ ਲੈਂਦੇ ਹਾਂ ਤੇ ਹੋਰ ਕਿਹੜੇ ਤਰੀਕੇ ਹਨ ਇਸ ਨੂੰ ਵਰਤਣ ਦੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਗਗਨਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ ਪੰਜਾਬੀ ਆਯੁਰਵੈਦਿਕ ਰਸੋਈ। ਅੱਜ ਅਸੀਂ ਆਪਣੀ ਰਸੋਈ ਦੇ ਵਿੱਚ ਦੁਪਹਿਰ ਦਾ ਭੋਜਨ ਬਣਾਵਾਂਗੇ ਤੇ ਨਾਲ ਹੀ ਪੁਦੀਨੇ ਬਾਰੇ ਕੁਝ ਖਾਸ ਗੱਲਾਂ ਕਰਾਂਗੇ ਤੇ ਇਸ ਦੀ ਵਰਤੋਂ ਬਾਰੇ ਜਾਣਾਂਗੇ। ਆਓ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਮੈਂ ਇੱਥੇ ਇੱਕ ਮੁੱਠੀ ਪੁਦੀਨੇ ਦੇ ਪੱਤੇ ਲੈ ਲਏ ਹਨ ਜਿਨ੍ਹਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਹੈ। ਆਓ ਹੁਣ ਇਸ ਦੀ ਸਭ ਤੋਂ ਪਹਿਲੀ ਰੈਸਿਪੀ ਜਿਹੜੀ ਬਣਾਉਣੀ ਹੈ ਉਹ ਬਣਾਉਂਦੇ ਹਾਂ। ਉਸ ਦੇ ਲਈ ਮੈਂ ਇੱਕ ਗ੍ਰਾਈਂਡਰ ਜਾਰ ਲਿਆ ਹੈ ਤੇ ਇਹ ਸਾਰੇ ਪੱਤੇ ਅਸੀਂ ਇਸ ਦੇ ਵਿੱਚ ਪਾ ਦਿਆਂਗੇ। ਅਸੀਂ ਪੁਦੀਨੇ ਦੀ ਚਟਨੀ ਬਣਾ ਰਹੇ ਹਾਂ ਜਿਹੜੀ ਕਿ ਬਹੁਤ ਜ਼ਿਆਦਾ ਸਵਾਦਿਸ਼ਟ ਬਣਦੀ ਹੈ ਤੇ ਪੇਟ ਰੋਗਾਂ ਲਈ ਬਹੁਤ ਹੀ ਵਧੀਆ ਹੈ। ਇਸ ਤੋਂ ਇਲਾਵਾ ਅਸੀਂ ਅੱਧੀ ਕੁ ਸ਼ਿਮਲਾ ਮਿਰਚ ਇਸ ਦੇ ਵਿੱਚ ਪਾ ਦਿੱਤੀ ਹੈ ਤੇ ਸਵਾਦ ਅਨੁਸਾਰ ਅਸੀਂ ਇਸ ਵਿੱਚ ਹਰੀ ਮਿਰਚ ਪਾਉਣੀ ਹੈ। 2 ਚਮਚੇ ਅਸੀਂ ਛੋਲਿਆਂ ਦੇ ਦਾਣੇ ਇਸ ਦੇ ਅੰਦਰ ਪਾ ਦੇਣੇ ਹਨ ਜਿਸ ਦੇ ਨਾਲ ਇਸ ਦਾ ਸਵਾਦ ਕਾਫੀ ਵਧੀਆ ਹੋ ਜਾਂਦਾ ਹੈ ਤੇ 2-3 ਚਮਚੇ ਅਸੀਂ ਤਾਜ਼ੀ ਦਹੀਂ ਇਸ ਦੇ ਅੰਦਰ ਪਾ ਦੇਣੀ ਹੈ। ਹੁਣ ਅਸੀਂ ਇਸ ਨੂੰ ਰਗੜ ਲਵਾਂਗੇ ਤੇ ਇਹ ਸਾਡੀ ਬਹੁਤ ਹੀ ਵਧੀਆ ਸਵਾਦਿਸ਼ਟ ਚਟਨੀ ਤਿਆਰ ਹੋ ਜਾਏਗੀ। ਇਸ ਦੇ ਵਿੱਚ ਜਿਹੜਾ ਮੈਂ ਮਸਾਲਾ ਪਾ ਰਹੀ ਹਾਂ ਇਹ ਉਹੀ ਮਸਾਲਾ ਹੈ ਜਿਹੜਾ ਅਸੀਂ ਰਾਇਤਾ ਤੇ ਲੱਸੀ ਮਸਾਲਾ ਤਿਆਰ ਕੀਤਾ ਸੀ। ਇਸ ਦੀ ਵੀਡੀਓ ਚੈਨਲ ਤੇ ਹੈ, ਨਹੀਂ ਤਾਂ ਤੁਸੀਂ ਜੀਰਾ ਪਾਊਡਰ, ਇਸ ਦੇ ਨਾਲ ਸੁੰਡ, ਸੈਂਦਾ ਨਮਕ, ਕਾਲਾ ਨਮਕ, ਕਾਲੀ ਮਿਰਚ ਆਪਣੇ ਸਵਾਦ ਅਨੁਸਾਰ ਇਸ ਵਿੱਚ ਮਸਾਲੇ ਪਾ ਸਕਦੇ ਹੋ ਤੇ ਇਸ ਚਟਨੀ ਨੂੰ ਤਿਆਰ ਕਰ ਸਕਦੇ ਹੋ। ਦਹੀਂ ਦੇ ਨਾਲ ਇਸ ਚਟਨੀ ਦਾ ਸਵਾਦ ਬਹੁਤ ਵਧੀਆ ਤੇ ਬੈਲੈਂਸ ਹੋ ਜਾਂਦਾ ਹੈ। ਦਹੀਂ ਪੁਦੀਨੇ ਦੀ ਕੜਵਾਹਟ ਨੂੰ ਖਤਮ ਕਰ ਦਿੰਦੀ ਹੈ। ਇਸੇ ਤਰ੍ਹਾਂ ਛੋਲੇ ਵੀ ਇਸ ਦੇ ਟੈਕਸਚਰ ਨੂੰ ਵਧੀਆ ਗਾੜਾ ਬਣਾਉਂਦੇ ਹਨ। ਹੁਣ ਇਹ ਜਿਹੜੀ ਚਟਨੀ ਹੈ ਇਹ ਤਿਆਰ ਹੈ। ਇਸ ਨੂੰ ਅਸੀਂ ਕਿਸੇ ਵੀ ਪਰੌਂਠੇ ਨਾਲ, ਸਨੈਕਸ ਨਾਲ ਖਾ ਸਕਦੇ ਹਾਂ ਜਾਂ ਫਿਰ ਗਰਮੀਆਂ ਦੇ ਵਿੱਚ ਕਈ ਵਾਰ ਸਾਡਾ ਸਬਜ਼ੀ ਖਾਣ ਦਾ ਮਨ ਨਹੀਂ ਕਰਦਾ ਹੁੰਦਾ ਜਾਂ ਅਰੁਚੀ ਭਾਵ ਕਿ ਭੁੱਖ ਬਿਲਕੁਲ ਨਹੀਂ ਲੱਗਦੀ। ਇਸ ਤਰ੍ਹਾਂ ਪੇਟ ਦੀਆਂ ਦਿੱਕਤਾਂ ਦੇ ਵਿੱਚ ਅਸੀਂ ਇਸ ਦੇ ਨਾਲ ਜੇ ਰੋਟੀ ਖਾਂਦੇ ਹਾਂ ਤਾਂ ਇਹ ਸਾਡੇ ਪੇਟ ਨੂੰ ਠੀਕ ਕਰਦਾ ਹੈ ਤੇ ਸਾਡੀ ਭੁੱਖ ਨੂੰ ਠੀਕ ਕਰੇਗਾ। ਬੁਖਾਰ ਦੇ ਰੋਗੀ ਜਿਨ੍ਹਾਂ ਦੀ ਭੁੱਖ ਬਿਲਕੁਲ ਮਰ ਚੁੱਕੀ ਹੈ ਉਹਨਾਂ ਲਈ ਵੀ ਇਹ ਚਟਨੀ ਕਾਫੀ ਫਾਇਦੇਮੰਦ ਹੈ ਤੇ ਉਹਨਾਂ ਦੇ ਮੂੰਹ ਦਾ ਸਵਾਦ ਠੀਕ ਕਰਨ ਦੇ ਲਈ ਤੇ ਪੇਟ ਨੂੰ ਠੀਕ ਕਰਨ ਲਈ ਬਹੁਤ ਹੀ ਜ਼ਿਆਦਾ ਕੰਮ ਆਏਗੀ। ਹੁਣ ਅਸੀਂ ਇਸੇ ਚਟਨੀ ਤੋਂ ਇੱਕ ਖਾਸ ਡਰਿੰਕ ਬਣਾਉਂਦੇ ਹਾਂ। ਅਸੀਂ ਉਸੇ ਜਾਰ ਦੇ ਵਿੱਚ 1 ਗਲਾਸ ਪਾਣੀ ਦਾ ਪਾ ਲਵਾਂਗੇ ਤੇ 1 ਚਮਚਾ ਅਸੀਂ ਚਟਨੀ ਦਾ ਪਾ ਲੈਣਾ ਹੈ। ਹੁਣ ਅਸੀਂ ਇਸ ਨੂੰ ਇੱਕ ਵਾਰੀ ਹੋਰ ਘੁਮਾ ਦਿਆਂਗੇ ਜਿਸ ਦੇ ਨਾਲ ਇਹ ਸਾਰਾ ਮਿਕਸਚਰ ਰਲ ਮਿਲ ਜਾਏਗਾ ਤੇ ਬਹੁਤ ਹੀ ਵਧੀਆ ਡਰਿੰਕ ਸਾਡੇ ਕੋਲ ਗਰਮੀਆਂ ਦੇ ਲਈ ਤਿਆਰ ਹੋ ਜਾਏਗਾ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਆਮ ਤੌਰ ਤੇ ਅਸੀਂ ਜਿੰਨੇ ਵੀ ਸ਼ਰਬਤਾਂ ਦੀ ਗੱਲ ਕਰਦੇ ਹਾਂ ਜੋੜਾਂ ਦੇ ਦਰਦ ਲਈ, ਖਾਂਸੀ ਜ਼ੁਕਾਮ ਦੇ ਲਈ, ਉਹ ਸ਼ਰਬਤ ਬਹੁਤ ਹੀ ਜ਼ਿਆਦਾ ਨੁਕਸਾਨ ਕਰਦੇ ਹਨ। ਪਰ ਇਹ ਜਿਹੜਾ ਪੁਦੀਨੇ ਵਾਲਾ ਸ਼ਰਬਤ ਹੈ ਇਸ ਨੂੰ ਤੁਸੀਂ ਖਾਂਸੀ, ਜ਼ੁਕਾਮ ਤੇ ਜੋੜਾਂ ਦੇ ਦਰਦ ਵਿੱਚ ਵੀ ਲੈ ਸਕਦੇ ਹੋ ਕਿਉਂਕਿ ਪੁਦੀਨਾ ਇਹਨਾਂ ਦੋਵਾਂ ਨੂੰ ਵੀ ਠੀਕ ਕਰਦਾ ਹੈ। ਬਸ ਤੁਸੀਂ ਪਾਣੀ ਠੰਡਾ ਨਹੀਂ ਵਰਤਣਾ, ਨੋਰਮਲ ਪਾਣੀ ਜਿਹੜਾ ਕਿ ਤੁਸੀਂ ਆਮ ਪੀਣ ਲਈ ਵਰਤਦੇ ਹੋ ਉਸੇ ਨਾਲ ਇਸ ਸ਼ਰਬਤ ਨੂੰ ਬਣਾਓ। ਇਸ ਵਿੱਚ ਸਵਾਦ ਅਨੁਸਾਰ ਨਮਕ, ਮਿਸ਼ਰੀ ਅਸੀਂ ਪਾ ਸਕਦੇ ਹਾਂ ਤੇ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਵੀ ਇਸ ਵਿੱਚ ਪਾ ਸਕਦੇ ਹਾਂ। ਆਓ ਹੁਣ ਅਸੀਂ ਅਗਲੀ ਰੈਸਿਪੀ ਤਿਆਰ ਕਰਦੇ ਹਾਂ। ਇਸ ਦੇ ਲਈ ਅਸੀਂ 2 ਚਮਚੇ ਦੇਸੀ ਘਿਓ ਪੈਨ ਦੇ ਵਿੱਚ ਗਰਮ ਕਰ ਲਵਾਂਗੇ। ਦੇਸੀ ਘਿਓ ਨੂੰ ਜਦੋਂ ਵੀ ਵਰਤਣਾ ਹੈ ਇਸ ਨੂੰ ਬਿਲਕੁਲ ਵੀ ਤੇਲ ਦੀ ਤਰ੍ਹਾਂ ਸਾਨੂੰ ਸਾੜਨਾ ਨਹੀਂ ਚਾਹੀਦਾ, ਸਗੋਂ ਬਸ ਜਿਵੇਂ ਹੀ ਇਹ ਮੈਲਟ ਹੋ ਜਾਏ ਉਸੇ ਵੇਲੇ ਸਾਨੂੰ ਚੀਜ਼ਾਂ ਇਸ ਦੇ ਅੰਦਰ ਪਾ ਦੇਣੀਆਂ ਚਾਹੀਦੀਆਂ ਹਨ। ਹੁਣ ਅਸੀਂ ਇਸ ਦੇ ਵਿੱਚ ਥੋੜਾ ਜਿਹਾ ਜੀਰਾ ਤੇ ਸਰੋਂ ਦੇ ਦਾਣੇ ਜਿਹੜੇ ਹਨ ਉਹ ਪਾ ਦਿਆਂਗੇ।
ਦੇਸੀ ਘਿਓ ਗੁਰੂ ਹੁੰਦਾ ਹੈ, ਭਾਵ ਕਿ ਪਚਨ ਵਿੱਚ ਭਾਰੀ ਹੁੰਦਾ ਹੈ ਪਰ ਤਾਸੀਰ ਵਿੱਚ ਠੰਡਾ ਹੁੰਦਾ ਹੈ। ਇਸ ਦੀ ਪਾਚਨ ਨੂੰ ਬਹੁਤ ਵਧੀਆ ਕਰਨ ਦੇ ਲਈ, ਤਾਂ ਕਿ ਇਹ ਸਰੀਰ ਵਿੱਚ ਕੋਲੈਸਟ੍ਰੋਲ ਨਾ ਵਧਾਏ ਜਾਂ ਫਿਰ ਭਾਰੀਪਨ ਨਾ ਕਰੇ, ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਇਸ ਵਿੱਚ ਵਰਤ ਸਕਦੇ ਹਾਂ, ਜਿਵੇਂ ਕਿ ਅਸੀਂ ਜੀਰਾ, ਸਰੋਂ ਦੇ ਦਾਣੇ, ਥੋੜੀ ਜਿਹੀ ਕਾਲੀ ਮਿਰਚ 4-5 ਦਾਣੇ ਤੇ 2 ਲੌਂਗ ਇਸ ਦੇ ਅੰਦਰ ਪਾਏ ਹਨ। ਇਸ ਦੇ ਨਾਲ ਘਿਓ ਸੰਸਕਾਰਿਤ ਹੋ ਜਾਂਦਾ ਹੈ ਤੇ ਅਗਨੀ ਦੀਪਨ ਦਾ ਕੰਮ ਕਰਦਾ ਹੈ। ਘਿਓ ਵੈਸੇ ਵੀ ਸਾਡੀ ਮੰਦ ਅਗਨੀ ਨੂੰ ਠੀਕ ਕਰਦਾ ਹੈ। ਇਸ ਰੈਸਿਪੀ ਨੂੰ ਬਹੁਤ ਹੀ ਵਧੀਆ ਰਿਚ ਬਣਾਉਣ ਦੇ ਲਈ ਮੈਂ ਇਸ ਦੇ ਵਿੱਚ 6-7 ਕਾਜੂ ਪਾ ਦਿੱਤੇ ਹਨ। ਨਾਲ ਹੀ ਅਸੀਂ 2-3 ਲਸਣ ਦੀਆਂ ਕਲੀਆਂ ਜਿਹੜੀਆਂ ਹਨ ਉਹ ਇਸ ਦੇ ਅੰਦਰ ਪਾ ਦਿਆਂਗੇ। ਲਸਣ ਵੀ ਵਾਤ ਸ਼ਾਮਕ ਹੁੰਦਾ ਹੈ ਪਰ ਗਰਮੀ ਵਿੱਚ ਅਸੀਂ ਇਸ ਨੂੰ ਕਾਫੀ ਘੱਟ ਵਰਤਣਾ ਹੈ। ਦੇਸੀ ਘਿਓ ਠੰਡਾ ਹੁੰਦਾ ਹੈ ਤਾਂ ਜਦੋਂ ਵੀ ਲਸਣ ਦੀ ਵਰਤੋਂ ਗਰਮੀ ਵਿੱਚ ਕਰੋ ਤਾਂ ਦੇਸੀ ਘਿਓ ਦੇ ਨਾਲ ਤੁਸੀਂ ਕਰ ਸਕਦੇ ਹੋ, ਪਰ ਅਦਰਕ ਦੀ ਵਰਤੋਂ ਨੂੰ ਸਾਨੂੰ ਅਵੋਇਡ ਕਰਨਾ ਚਾਹੀਦਾ ਹੈ ਜਾਂ ਫਿਰ ਦੋਨਾਂ ਚੋਂ ਇੱਕ ਚੀਜ਼ ਹੀ ਵਰਤੋ। ਪਰ ਜਿਨ੍ਹਾਂ ਨੂੰ ਜ਼ਿਆਦਾ ਗਰਮੈਸ਼, ਬਲੀਡਿੰਗ ਇਸ ਤਰ੍ਹਾਂ ਦੀ ਦਿੱਕਤ ਹੋਵੇ ਤਾਂ ਅਦਰਕ ਦੀ ਵਰਤੋਂ ਗਰਮੀ ਵਿੱਚ ਬਿਲਕੁਲ ਵੀ ਨਾ ਕਰੋ। ਅਸੀਂ ਇਹਨਾਂ ਨੂੰ 2 ਮਿੰਟ ਲਈ ਰੋਸਟ ਕਰ ਲਵਾਂਗੇ ਇਹ ਸਾਰੀਆਂ ਚੀਜ਼ਾਂ ਨੂੰ, ਤੇ ਉਸ ਤੋਂ ਬਾਅਦ ਇਸ ਵਿੱਚ ਮੈਂ ਲੰਬੇ ਕੱਟੇ ਹੋਏ ਪਿਆਜ਼ ਪਾ ਰਹੀ ਹਾਂ। 2 ਵੱਡੇ ਪਿਆਜ਼ ਲੰਬੇ ਲੰਬੇ ਕੱਟ ਲਏ ਹਨ ਅਤੇ ਅਸੀਂ ਇਹਨਾਂ ਨੂੰ ਥੋੜੀ ਦੇਰ ਭੁੰਨ ਲਵਾਂਗੇ। 2-3 ਮਿੰਟ ਦੇ ਲਈ ਅਸੀਂ ਇਸ ਨੂੰ ਰੋਸਟ ਕਰਨਾ ਹੈ ਤੇ ਢੱਕ ਕੇ ਵੀ ਕੁਝ ਚਿਰ ਰੱਖ ਦਿਆਂਗੇ ਤਾਂ ਕਿ ਇਹ ਸੌਫਟ ਹੋ ਜਾਏ। 4-5 ਮਿੰਟ ਅਸੀਂ ਕੁੱਲ ਪਿਆਜ਼ ਨੂੰ ਪਕਾ ਲੈਣਾ ਹੈ। ਪਿਆਜ਼ ਨਾ ਤਾਂ ਬਹੁਤਾ ਠੰਡਾ ਹੁੰਦਾ ਹੈ ਤੇ ਨਾ ਹੀ ਬਹੁਤਾ ਗਰਮ। ਇਹ ਸਰੀਰ ਦੀ ਤਾਕਤ ਵਧਾਉਣ ਵਾਲਾ ਹੈ, ਬੁੱਧੀ ਵਰਧਕ ਵੀ ਹੈ ਤੇ ਐਂਟੀ ਏਜਿੰਗ ਵੀ ਹੈ, ਭਾਵ ਕਿ ਬੁਢਾਪੇ ਨੂੰ ਸਲੋ ਕਰਦਾ ਹੈ। ਇਹ ਸਕਿਨ ਨੂੰ ਬਹੁਤ ਹੀ ਵਧੀਆ ਬਣਾ ਕੇ ਰੱਖਦਾ ਹੈ, ਵਾਲਾਂ ਨੂੰ ਝੜਨ ਤੋਂ ਬਚਾਉਂਦਾ ਹੈ, ਇਸ ਦੇ ਨਾਲ ਨਾਲ ਸਰੀਰਕ ਤਾਕਤ ਦਿੰਦਾ ਹੈ। ਕਫ ਤੇ ਵਾਤ ਦੇ ਲੱਛਣਾਂ ਵਾਲੇ ਜਿਹੜੇ ਲੋਕ ਹੁੰਦੇ ਹਨ, ਜਿਨ੍ਹਾਂ ਦੇ ਅੰਦਰ ਬਲਗਮ, ਰੇਸ਼ਾ, ਦਰਦ, ਸੋਜ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ, ਉਹ ਪਿਆਜ਼ ਨੂੰ ਪਕਾ ਕੇ ਖਾਣ। ਪਰ ਜਿਨ੍ਹਾਂ ਅੰਦਰ ਗਰਮੀ ਜਾਂ ਗਰਮੈਸ਼ ਹੈ, ਪਿੱਤ ਦੋਸ਼ ਹੈ, ਉਹ ਕੱਚਾ ਪਿਆਜ਼ ਵੀ ਖਾ ਸਕਦੇ ਹਨ। ਇਸ ਤਰੀਕੇ ਘੀ ਵਿੱਚ ਜਿਹੜੇ ਫਰਾਈ ਕੀਤੇ ਹੋਏ ਪਿਆਜ਼ ਹਨ, ਇਸ ਦੇ ਨਾਲ ਅਸੀਂ ਕਫ, ਰੇਸ਼ਾ, ਗਲਾ ਖਰਾਬ ਹੋਵੇ ਤਾਂ ਉਹਨਾਂ ਵਿੱਚ ਜੇ ਅਸੀਂ ਵਰਤੀਏ ਤਾਂ ਇਹ ਕਾਫੀ ਜ਼ਿਆਦਾ ਫਾਇਦਾ ਕਰਦੇ ਹਨ। ਹੁਣ ਅਸੀਂ ਪਿਆਜ਼ ਨੂੰ 3-4 ਮਿੰਟ ਦੇ ਲਈ ਭੁੰਨ ਲਿਆ ਹੈ। ਇਸ ਦੇ ਵਿੱਚ ਅਸੀਂ ਇੱਕ ਟਮਾਟਰ ਪਾ ਦੇਣਾ ਹੈ। ਟਮਾਟਰ ਪਾਉਣ ਦੇ ਨਾਲ ਨਾਲ ਹੀ ਅਸੀਂ ਆਪਣੇ ਸਵਾਦ ਅਨੁਸਾਰ ਇਸ ਦੇ ਵਿੱਚ ਮਸਾਲੇ ਪਾ ਦਿਆਂਗੇ, ਜਿਵੇਂ ਕਿ ਸਵਾਦ ਦੇ ਅਨੁਸਾਰ ਅਸੀਂ ਨਮਕ ਪਾਉਣਾ ਹੈ, ਥੋੜਾ ਗਰਮ ਮਸਾਲਾ ਪਾ ਦਿਆਂਗੇ, ਹਲਦੀ ਤੇ ਥੋੜੀ ਬਹੁਤ ਮਿਰਚ ਪਾ ਦੇਣੀ ਹੈ, ਚਾਹੇ ਜੋ ਵੀ ਤੁਹਾਨੂੰ ਪਸੰਦ ਹੋਏ ਉਹ ਪਾ ਸਕਦੇ ਹੋ, ਪਰ ਗਰਮੀ ਦੇ ਹਿਸਾਬ ਨਾਲ ਅਸੀਂ ਮਿਰਚ ਦੀ ਮਾਤਰਾ ਨੂੰ ਘੱਟ ਰੱਖਣਾ ਹੈ। ਟਮਾਟਰ ਦੇ ਨਾਲ ਇਹ ਸਾਰੇ ਮਸਾਲੇ ਪੱਕ ਜਾਣਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਅਸੀਂ 3-4 ਮਿੰਟ ਲਈ ਹੋਰ ਪਕਾ ਲੈਣਾ ਹੈ, ਤਾਂ ਕਿ ਟਮਾਟਰ ਵੀ ਵਧੀਆ ਤਰੀਕੇ ਨਾਲ ਗਲ ਜਾਣ ਤੇ ਮਸਾਲੇ ਪੂਰੀ ਤਰ੍ਹਾਂ ਰਚ ਮਿਚ ਜਾਣ। 3-4 ਮਿੰਟ ਦੇ ਲਈ ਅਸੀਂ ਟਮਾਟਰ ਪਾਉਣ ਤੋਂ ਬਾਅਦ ਵੀ ਪਕਾ ਲਿਆ। ਟਮਾਟਰਾਂ ਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਸਭ ਕੁਝ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਮਸਾਲਾ ਜਿਹੜਾ ਹੈ ਤਿਆਰ ਹੋ ਜਾਏਗਾ। ਇਸ ਦੇ ਅੰਦਰ ਅਸੀਂ ਜਿਹੜੀ ਪੁਦੀਨੇ ਦੀ ਚਟਨੀ ਬਣਾਈ ਹੈ ਉਸ ਨੂੰ ਹੁਣ ਪਾਉਣਾ ਹੈ, ਉਹ ਵੀ ਅਸੀਂ ਇਸ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ 1-2 ਮਿੰਟ ਲਈ ਅਸੀਂ ਇਸ ਨੂੰ ਪਕਾ ਲੈਣਾ ਹੈ। ਜੇ ਤੁਸੀਂ ਕਦੀ ਵੀ ਪੁਦੀਨੇ ਦੀ ਸਬਜ਼ੀ ਬਣਾਉਣੀ ਹੋਵੇ ਤਾਂ ਇਸ ਤਰੀਕੇ ਬਣਾ ਕੇ ਦੇਖਣਾ, ਇਹ ਸਵਾਦ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਇਹ ਬਹੁਤ ਤਾਕਤਵਰ ਵੀ ਹੈ। ਇਹ ਇਮਿਊਨਿਟੀ ਤੇ ਸਟਰੈਂਥ ਨੂੰ ਵਧਾਉਣ ਵਾਲੀ ਹੈ। ਸਾਹ, ਰੇਸ਼ਾ, ਦਮਾ, ਅਸਥਮਾ ਦੇ ਲਈ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ। ਜਿਨ੍ਹਾਂ ਪੁਰਸ਼ਾਂ ਦੇ ਵਿੱਚ ਸ਼ੁਕਰਾਣੂਆਂ ਦੀ ਕਮੀ ਹੋਵੇ ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਜਿਹੜੇ ਪਿਆਜ਼ ਹਨ ਇਸ ਦੇ ਉੱਪਰ ਬਹੁਤ ਵਧੀਆ ਅਸਰ ਦੇਖਣ ਨੂੰ ਮਿਲਦਾ ਹੈ। ਅਸੀਂ ਇਸ ਸਬਜ਼ੀ ਨੂੰ ਇਸ ਕਰਕੇ ਤਿਆਰ ਕੀਤਾ ਹੈ ਕਿਉਂਕਿ ਅੱਜ ਅਸੀਂ ਪੁਲਾਓ ਤਿਆਰ ਕਰਨੇ ਹਨ ਦੁਪਹਿਰ ਦੇ ਭੋਜਨ ਦੇ ਲਈ, ਜਿਹੜੇ ਕਿ
ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਪੁਦੀਨਾ ਪੁਲਾਓ। ਤਾਂ ਪੁਦੀਨਾ ਪੁਲਾਓ ਬਣਾਉਣ ਦੇ ਲਈ ਪਹਿਲਾਂ ਆਪਾਂ ਨੂੰ ਇਹ ਮਸਾਲਾ ਤਿਆਰ ਕਰਨਾ ਪਏਗਾ ਜਿਹੜਾ ਕਿ ਆਪਣੇ ਆਪ ਵਿੱਚ ਬਹੁਤ ਹੀ ਜ਼ਿਆਦਾ ਪੌਸ਼ਟਿਕ ਅਤੇ ਸਵਾਦ ਹੈ। ਹੁਣ ਜਿਵੇਂ ਕਿ ਅਸੀਂ ਚਾਵਲਾਂ ਬਾਰੇ ਦੇਖਦੇ ਹਾਂ ਕਿ ਚਾਵਲ ਵੀ ਕਫ ਨੂੰ ਵਧਾਉਂਦੇ ਹਨ, ਜੋੜਾਂ ਦੇ ਦਰਦ ਨੂੰ ਵਧਾਉਂਦੇ ਹਨ ਅਤੇ ਸੋਜ ਵਧਾ ਸਕਦੇ ਹਨ। ਕੁਝ ਲੋਕ ਇਸ ਡਰ ਤੋਂ ਚਾਵਲ ਦਾ ਸੇਵਨ ਬਿਲਕੁਲ ਵੀ ਨਹੀਂ ਕਰਦੇ, ਪਰ ਇਸ ਮਸਾਲੇ ਦੇ ਵਿੱਚ ਜੇ ਅਸੀਂ ਚਾਵਲ ਨੂੰ ਪਕਾਵਾਂਗੇ ਤਾਂ ਉਹ ਬਹੁਤ ਹੀ ਜ਼ਿਆਦਾ ਫਾਇਦਾ ਕਰਨਗੇ ਅਤੇ ਚਾਵਲ ਦੇ ਜਿਹੜੇ ਉਹ ਦੋਸ਼ ਹਨ ਉਹ ਬਿਲਕੁਲ ਬੈਲੈਂਸ ਹੋ ਜਾਣਗੇ। ਹੁਣ ਜਿਹੜੇ ਚਾਵਲ ਹਨ ਇਹਨਾਂ ਨੂੰ ਵੀ ਅਸੀਂ ਲਗਭਗ 1 ਘੰਟਾ ਭਿਉਂ ਕੇ ਜ਼ਰੂਰ ਰੱਖਣਾ ਹੈ ਤਾਂ ਕਿ ਜਿਹੜਾ ਚਾਵਲ ਦਾ ਮਾਂਡ ਹੈ ਉਸ ਨੂੰ ਅਸੀਂ ਬਾਹਰ ਕੱਢ ਦੇਈਏ ਅਤੇ ਚਾਵਲ ਜਿਹੜੇ ਹਨ ਉਹ ਸਾਨੂੰ ਪੂਰੇ ਵਧੀਆ ਤਰੀਕੇ ਨਾਲ ਪਚਨ ਤੇ ਕੋਈ ਨੁਕਸਾਨ ਨਾ ਕਰਨ ਇਸ ਤਰੀਕੇ ਦਾ ਬਣਾ ਲਈਏ। ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਇਸ ਮਸਾਲੇ ਦੇ ਵਿੱਚ ਪਾ ਦਿਆਂਗੀ। ਇਹ 1 ਗਲਾਸ ਚਾਵਲ ਲਏ ਹਨ ਤੇ 1 ਗਲਾਸ ਚਾਵਲ ਨੂੰ ਜਦੋਂ ਅਸੀਂ ਖੁੱਲੇ ਭਾਂਡੇ ਵਿੱਚ ਪਕਾ ਰਹੇ ਹਾਂ ਤਾਂ 3 ਗਲਾਸ ਮੈਂ ਪਾਣੀ ਇਸ ਦੇ ਅੰਦਰ ਪਾ ਦੇਣਾ ਹੈ। ਉਸ ਤੋਂ ਬਾਅਦ ਬਸ ਅਸੀਂ ਇਸ ਨੂੰ 1 ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ ਹਿਲਾ ਕੇ ਤੇ 15-20 ਮਿੰਟ ਦੇ ਲਈ ਸਿਮ ਗੈਸ ਤੇ ਹੀ ਥੋੜਾ ਜਿਹਾ ਢੱਕਣ ਲਗਾ ਕੇ ਪਕਾ ਲਵਾਂਗੇ ਤੇ ਸਾਡਾ ਜਿਹੜਾ ਮਿੰਟ ਪੁਲਾਓ ਹੈ, ਪੁਦੀਨਾ ਪੁਲਾਓ ਹੈ, ਬਹੁਤ ਹੀ ਵਧੀਆ ਤੇ ਸਵਾਦ ਰੈਡੀ ਹੋ ਜਾਏਗਾ। ਭੋਜਨ ਨੂੰ ਬਣਾਉਣ ਦੇ ਕਈ ਤਰੀਕੇ ਸਾਨੂੰ ਸਿੱਖਣੇ ਚਾਹੀਦੇ ਹਨ, ਜਿਸ ਦੇ ਨਾਲ ਹਰ ਭੋਜਨ ਹੀ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਪੁਦੀਨਾ ਵੀ 1 ਤਰ੍ਹਾਂ ਦੀ ਹਰਬ ਹੈ। ਜਦੋਂ ਇਸ ਹਰਬ ਨੂੰ ਅਸੀਂ ਆਪਣੇ ਭੋਜਨ ਦੇ ਨਾਲ ਵਰਤਦੇ ਹਾਂ ਤਾਂ ਇਹ ਲਾਜ਼ਮੀ ਹੈ ਕਿ ਇਸ ਦੇ ਫਾਇਦੇ ਸਾਨੂੰ ਜ਼ਰੂਰ ਮਿਲਣਗੇ। ਜਿਨ੍ਹਾਂ ਭੈਣਾਂ ਨੂੰ ਜਾਂ ਬੱਚਿਆਂ ਨੂੰ ਪੀਰੀਅਡਸ ਦੇ ਦੌਰਾਨ ਬਹੁਤ ਜ਼ਿਆਦਾ ਪੇਨ ਹੁੰਦਾ ਹੈ ਉਹਨਾਂ ਲਈ ਵੀ ਇਹ ਰੈਸਿਪੀ ਬਹੁਤ ਵਧੀਆ ਹੈ। ਪੁਦੀਨੇ ਦੀ ਖੁਸ਼ਬੂ, ਸਵਾਦ ਤੇ ਕਰਮ ਭਾਵ ਕੇ ਐਕਸ਼ਨ ਕਰਕੇ ਜਿਨ੍ਹਾਂ ਨੂੰ ਅਰੁਚੀ ਰੋਗ ਹੈ, ਜਿਨ੍ਹਾਂ ਨੂੰ ਬਿਲਕੁਲ ਵੀ ਭੁੱਖ ਨਹੀਂ ਲੱਗਦੀ, ਇਸ ਤਰ੍ਹਾਂ ਦੇ ਰੋਗੀਆਂ ਲਈ ਵੀ ਇਹ ਰੈਸਿਪੀ ਬਹੁਤ ਵਧੀਆ ਕੰਮ ਕਰੇਗੀ। ਇਸ ਦੇ ਨਾਲ ਖੁੱਲ੍ਹ ਕੇ ਭੁੱਖ ਲੱਗਣੀ ਸ਼ੁਰੂ ਹੋਏਗੀ। ਪੇਟ ਦਰਦ, ਬਦਹਜ਼ਮੀ ਜਾਂ ਫਿਰ ਪੇਟ ਖਰਾਬ ਹੋਵੇ ਤਾਂ ਵੀ ਅਸੀਂ ਇਸ ਦੀ ਵਰਤੋਂ ਘੱਟ ਤੋਂ ਘੱਟ ਮਸਾਲਿਆਂ ਦੇ ਨਾਲ ਇਸ ਨੂੰ ਤਿਆਰ ਕਰਕੇ ਜਾਂ ਫਿਰ ਜੇ ਅਸੀਂ ਪੁਦੀਨੇ ਵਾਲੀ ਖਿਚੜੀ ਤਿਆਰ ਕਰੀਏ ਤਾਂ ਉਹ ਬਹੁਤ ਹੀ ਵਧੀਆ ਲਾਭ ਦੇਵੇਗੀ। 15 ਮਿੰਟ ਦੇ ਲਈ ਅਸੀਂ ਇਸ ਨੂੰ ਢੱਕ ਕੇ ਪਕਾ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਪੁਦੀਨਾ ਪੁਲਾਓ ਜਿਹੜਾ ਹੈ ਉਹ ਰੈਡੀ ਹੋ ਗਿਆ ਹੈ। ਜਿੰਨਾ ਸੋਹਣਾ ਇਸ ਦਾ ਰੰਗ ਹੈ, ਓਨੀ ਸੋਹਣੀ ਖੁਸ਼ਬੂ ਹੈ ਤੇ ਓਨਾ ਹੀ ਵਧੀਆ ਇਸ ਦਾ ਸਵਾਦ ਹੈ। ਜੇ ਤੁਸੀਂ ਕਦੀ ਪੁਦੀਨੇ ਦੀ ਸਬਜ਼ੀ ਜਾਂ ਪੁਦੀਨੇ ਦਾ ਪੁਲਾਓ ਬਣਾਉਂਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸ਼ੇਅਰ ਕਰਨਾ ਤੇ ਜੇ ਕਦੀ ਵੀ ਨਹੀਂ ਬਣਾਇਆ ਤਾਂ ਇਸ ਨੂੰ ਬਣਾ ਕੇ ਜ਼ਰੂਰ ਦੇਖਣਾ। ਇਹ ਕੇਵਲ ਗੁਣਕਾਰੀ ਹੀ ਨਹੀਂ, ਸਵਾਦ ਵੀ ਬਹੁਤ ਜ਼ਿਆਦਾ ਹੈ। ਆਓ ਹੁਣ ਅਸੀਂ ਇਸ ਨੂੰ ਸਰਵ ਕਰਦੇ ਹਾਂ। ਇਸ ਪੁਲਾਓ ਨੂੰ ਅਸੀਂ ਦਹੀਂ ਦੇ ਨਾਲ ਵੀ ਖਾ ਸਕਦੇ ਹਾਂ। ਬੱਚੇ ਅਕਸਰ ਇਹ ਸਾਨੂੰ ਕੰਪਲੇਂਟ ਕਰਦੇ ਹਨ, ਛੋਟੇ ਬੱਚੇ ਵੀ, ਕਿ ਉਹਨਾਂ ਦਾ ਪੇਟ ਦਰਦ ਹੈ, ਕਈ ਵਾਰ ਬੱਚਿਆਂ ਦੇ ਪੇਟ ਵਿੱਚ ਕੀੜੇ ਹੁੰਦੇ ਹਨ, ਤਾਂ ਅਸੀਂ ਇਸ ਤਰ੍ਹਾਂ ਦੀਆਂ ਰੈਸਿਪੀਜ਼ ਉਹਨਾਂ ਨੂੰ ਦੇ ਸਕਦੇ ਹਾਂ। ਪੁਦੀਨਾ ਪੇਟ ਦੇ ਕੀੜਿਆਂ ਨੂੰ ਵੀ ਖਤਮ ਕਰਦਾ ਹੈ। ਕਦੀ ਕਦੀ ਅਸੀਂ ਬੱਚਿਆਂ ਦੀ ਰੋਟੀ ਵਿੱਚ ਅਜਵਾਇਨ ਦੀ ਇੱਕ ਚੁਟਕੀ ਵੀ ਪਾ ਸਕਦੇ ਹਾਂ। ਇਹ ਵੀ ਪੇਟ ਦੇ ਕੀੜਿਆਂ ਤੇ ਬਹੁਤ ਵਧੀਆ ਕੰਮ ਕਰਦੀ ਹੈ। ਬਹੁਤ ਜ਼ਿਆਦਾ ਸਕਿਨ ਦੀ ਐਲਰਜੀ ਹੋਵੇ ਤਾਂ ਅਸੀਂ ਪੁਦੀਨੇ ਦਾ ਰਸ ਕੱਢ ਕੇ ਉੱਥੇ ਲਗਾ ਸਕਦੇ ਹਾਂ, ਲੋਕਲ ਐਪਲੀਕੇਸ਼ਨ ਕਰ ਸਕਦੇ ਹਾਂ, ਜਿਸ ਦੇ ਨਾਲ ਸਕਿਨ ਐਲਰਜੀ ਤੇ ਕਾਫੀ ਫਾਇਦਾ ਮਿਲਦਾ ਹੈ। ਇਸ ਤੋਂ ਇਲਾਵਾ ਪੁਦੀਨੇ ਦੇ ਪੇਸਟ ਨੂੰ ਅਸੀਂ ਦਰਦ ਤੇ ਸੋਜ ਵਾਲੀ ਜਗ੍ਹਾ ਤੇ ਵੀ ਲਗਾ ਸਕਦੇ ਹਾਂ। ਖਾਂਸੀ, ਜ਼ੁਕਾਮ ਤੇ ਰੇਸ਼ੇ ਵਿੱਚ ਅਸੀਂ ਪੁਦੀਨੇ ਦਾ ਰਸ ਕੱਢ ਕੇ ਉਸ ਦੇ ਵਿੱਚ ਸ਼ਹਿਦ ਮਿਲਾ ਕੇ ਵੀ ਲੈ ਸਕਦੇ ਹਾਂ। ਇਹ ਫਾਇਦਾ ਕਰਦਾ ਹੈ। ਜਿਨ੍ਹਾਂ ਨੂੰ ਬੈਡ ਬ੍ਰੈਥ ਭਾਵ ਕੇ ਮੂੰਹ ਵਿੱਚੋਂ ਗੰਦੀ ਸਮੈਲ ਜਾਂ ਫਿਰ ਮਸੂੜਿਆਂ ਦੀ ਕੋਈ ਵੀ ਸਮੱਸਿਆ ਹੋਵੇ ਤਾਂ ਅਸੀਂ ਪੁਦੀਨੇ ਦਾ ਪਾਣੀ ਤਿਆਰ ਕਰਕੇ ਉਸ ਦੇ ਗਾਰਗਲ ਗਰਾਰੇ ਕਰ ਸਕਦੇ ਹਾਂ, ਜਿਸ ਦੇ ਨਾਲ ਕਾਫੀ ਆਰਾਮ ਆ ਸਕਦਾ ਹੈ। ਇਹ ਸੀ ਅੱਜ ਦਾ ਵੀਡੀਓ ਜੋ ਕਿ ਪੁਦੀਨੇ ਬਾਰੇ ਸੀ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ।
ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮੈਂ ਫਿਰ ਮਿਲਾਂਗੀ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।